31 अगस्त नू 2 महीने हो जाएंगे बिजली 600 यूनिट फ्री करे नू 1 जुलाई नू की सी 2 महीने बाद बिल आउंदा अपना जुलाई ते अगस्त सितंबर दे पहले हफ्ते बिल आऊगा कोई किलो बार का चक्कर नहीं हो च 600 यूनिट तो थल्ले चाहिए बस कोई आम घर होवे कोई बीसी होवे कोई एससी होवे बीपीएल होवे 600 यूनिट तो थल्ले चाहिए था। मैं बिजली बोर्ड ने पूछा मैंने सारा रिकॉर्ड दसो झूठ ना बोलियो क्योंकि तो मैं लोगों च अगे बोलना है तो मैं झूठ बोलता नहीं मैनू ये दसो किन्ने घर बिजली का बिल जीरो आऊगा जून ते जुलाई का जुलाई ते अगस्त का वह कहते जी 74 लाख मीटर है 51 लाख घर जीरो बिल आऊगा थोड़े भी होंगे थोड़े भी हो मैं कहा जी अगले गाह अगे तो चलो गर्मी वाले ने गर्मी तो फिर भी पखा एसी चलाना पै जाता अगे गाह कहते जी नवंबर ते दसंबर का जोड़ा महीना होगा सर्दियों बिजली घट खपती है रजाई लेनी लेनी होंगी है एक की थे दो ले लो तो ना गर्म पानी कोई चक्कर होंगे भावें पतीले कर लो अजकल तो दूजे भी आ गए सो खपत घट जाती है जी सर्दियों तो सर्दियों जनवरी के पहले हफ्ते जोड़ा बिल आऊगा नवे साल का परमात्मा सच्चिया नीतों का साथ दिता देखो तुम सच्ची नीत ना वोटा पाई सच्ची नीत जनवरी के पहले हफ्ते जोड़ा बिल आऊगा नवे साल का कि इंडिया के पहली बार होगा नब्बे % तो उपर पहला कदे नहीं आया भारत के बिल ये की कहें विरोधी पार्टियों ने फ्री क्यों है आए क्यों फ्री दे जाने भी असं कर्जा लेके दें तुम टैक्स दें जी असं थोनू उही टैक्स वापस दे जाने ये फ्री की है तुम डीजल पर टैक्स दें सीखा डब्बी पर टैक्स दें चाह पत्ती गुड़ पत्ती टैक्स दें बिजली पर टैक्स दें हर चीज़ जी खरीदते हो हल्दी चाह सब टैक्स दें तो फिर वह टैक्स सरकार को सरकार उ टैक्स आप खाने की बजाय जो थोनू मोड़न लग जाए इस फ्री का की है जी जब तो करजा लैके अभी थोड़ू देंगे हुई कोई सहूलत करजा भी मोड़ा चढ़ नहीं देंगे नवा करजा मोड़ा जोड़ा उन्होंने चढ़ाया हुआ करजा मोड़ा थोनू सहूलत देवे मंत्रियों को कुछ फ्री है जी तेल फ्री उन्हों का इंटरनेट फ्री है बिजली फ्री है रेलगड्डी जहाजा च आना जाना फ्री है जो उन्होंने फ्री है जनता क्यों नहीं हो सकता भी जनता नहीं तो बनाए ने जो चीज़ मंत्रियों को फ्री है असं तो उही लोगों फ्री करा जो बाहरले मुल्क देंगे अमरीका कनेडा च उत्थे उन्होंने सोशल सिक्योरिटी कह देंगे इतने भी सोशल सिक्योरिटी कह दें फिर सो स्कूल बन गए टॉप दे स्कूलों स्टाफ रखा जाऊगा आ मेरे नाल मंत्री जी खड़े ने मीत हेयर खेडां दे मंत्री ने खेड मेले खत्म ही करते स्कूलों चो पहला खो खो हुंदी दौड़ां हुंदियां बच्चों दियां भार चक्कण दे मुकाबले हुंदे बॉक्सिंग हुंदी कबड्डी हुंदी किन्नियां खेडां खत्म ही करतियां मास्टरां दियां पोस्टां ही खत्म करतियां कौन खड़ा होगा उन्होंने वो सारा कुछ लेके आवेंगे वापस हुण देखो अपने मुंडे कुड़ियां वो जिहड़ियां खेडां चलदियां ने अजकल बर्मिंगम दे विच किन्ने मुंडे कुड़ियां आम घरां दे मैडल जित रहे ने आपदी मेहनत सदका जे कि थोड़ा जिहा उन्होंने होर वधिया कोच मिल जाण होर वधिया माहौल मिल जाए ओलंपिक दे विचों भी गोल्ड मैडल लै आउणगे ओलंपिक दे विच ये शुरू करांगे चीज़ां इह दुआरे एक होर थानू खुशखबरी देन लगे बुढ़ापा पेंशन
ਨਵੀਆਂ ਵੀ ਲਾਵਾਂਗੇ ਜਿਹੜੀਆਂ ਕੋਈ ਗਲਤ ਲੱਗੀਆਂ ਨੇ ਕੱਟਾਂਗੇ ਵੀ ਪਰ ਬੁਢਾਪਾ ਪੈਨਸ਼ਨ ਇੱਕ ਪ੍ਰਾਈਵੇਟ ਕੰਪਨੀ ਨਾਲ ਸਾਡੀ ਗੱਲ ਹੋਈ ਹੈ ਬੁਢਾਪਾ ਪੈਨਸ਼ਨ ਜਿਹਨੂੰ ਮਿਲਦੀ ਹੈ ਉਹਨੂੰ ਹੁਣ ਸ਼ਹਿਰ ਜਾ ਕੇ ਬੈਂਕ ਦੀ ਲਾਈਨ 'ਚ ਲੱਗ ਕੇ ਬਜ਼ੁਰਗਾਂ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਪੈਣੀ ਬੁਢਾਪਾ ਪੈਨਸ਼ਨ 1-2-3 ਤਰੀਕ ਨੂੰ ਮਹੀਨੇ ਦੀ ਪਹਿਲੇ 3-4 ਦਿਨਾਂ 'ਚ ਤੁਹਾਡੇ ਘਰ ਆ ਕੇ ਕੁੰਡਾ ਖੜਕਾ ਕੇ ਲੈ ਕੇ ਜਾਇਆ ਜਿਹੜਾ ਉਹ ਬਿਜਲੀ ਹੁੰਦਾ ਮੀਟਰ ਅੰਗੂਠਾ ਲਾਉਣ ਵਾਲਾ ਉਹਦੇ ਨਾਲ ਅੰਗੂਠਾ ਲਵਾਂਗੇ ਪੈਸੇ ਤੁਹਾਨੂੰ ਘਰੇ ਮਿਲਣਗੇ ਜੀ ਖੱਜਲ ਖੁਆਰੀਆਂ ਬਚਣਗੀਆਂ ਸਮਾਜਿਕ ਜਿਹੜਾ ਮਸਲਾ ਉਹ ਹੱਲ ਹੋਊਗਾ ਮੈਂ ਸਾਰੇ ਘਰਾਂ 'ਚ ਨਹੀਂ ਕਹਿੰਦਾ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ ਕਈ ਘਰਾਂ ਦੀਆਂ ਸ਼ਿਕਾਇਤਾਂ ਇਹ ਨੇ ਕਿ ਮੁੰਡਾ ਬੇਬੇ ਬਾਪੂ ਤੋਂ ਅੰਗੂਠਾ ਲਵਾ ਲੈਂਦਾ ਪਿਲਛਣ ਕਢਾ ਲੈਂਦਾ ਪਰ ਦਿੰਦਾ ਨਹੀਂ ਉਹਨਾਂ ਨੂੰ ਇਹਦੇ ਨਾਲ ਕੀ ਹੋਊਗਾ ਕੁੰਡਾ ਖੜਕਾ ਕੇ ਤੁਹਾਡੇ ਘਰ ਆਉਣਗੇ ਬੇਬੇ ਬਾਪੂ ਭਾਵੇਂ ਮੰਜੇ 'ਤੇ ਪਏ ਨੇ ਉਹਨਾਂ ਦਾ ਅੰਗੂਠਾ ਲਵਾ ਕੇ ਇੱਕ ਵਾਰੀ ਪੈਨਸ਼ਨ ਉਹਨਾਂ ਦੇ ਹੱਥ 'ਚ ਦੇ ਦਾਂਗੇ ਉਹ ਭਾਵੇਂ ਅਗਲੇ ਹੱਥ ਨਾਲ ਆਪਦੇ ਮੁੰਡੇ ਨੂੰ ਦੇ ਦੇ ਆਪਦੀ ਨੂੰਹ ਨੂੰ ਦੇ ਦੇ ਆਪਦੇ ਪੁੱਤ ਨੂੰ ਦੇ ਦੇ ਸਾਨੂੰ ਕੋਈ ਦੇ ਲੈ ਕੇਰਾਂ ਉਹਨਾਂ ਕੋਲ ਪਹੁੰਚੂਗੀ ਆਟਾ ਦਾਲ ਸਕੀਮ ਉਹ ਵੀ ਸ਼ੁਰੂ ਹੋਊ ਆਟਾ ਲੈਣਾ ਆਟਾ ਲੈ ਲਿਓ 1 ਕਿਲੋ ਮੈਂ 1 ਕਿਲੋ ਦੀ ਐਗਜ਼ਾਮਪਲ ਦਿੰਦਾ ਧਾਰਨ ਜੇ ਕਣਕ ਲੈਣੀ ਹੈ ਕਣਕ ਵੀ ਕਿਲੋ ਮਿਲੂ ਪਸਾਈ ਦਾ ਕੋਈ ਪੈਸਾ ਨਹੀਂ ਪਸਾਈ ਦਾ ਵੀ ਜੇ ਤੁਸੀਂ ਕਣਕ ਨਹੀਂ ਲੈਣੀ ਆਟਾ ਲੈਣਾ ਪਸਾਈ ਦਾ ਵੀ ਅਸੀਂ ਦੇਵਾਂਗੇ ਕਾਰ ਆਊਗੀ ਇੱਕ ਉਹ 'ਚ ਆਟਾ ਦਾਲ ਦੀ ਪੈਕਿੰਗ ਹੋਊਗੀ ਉਹਤੇ ਲਿਖਿਆ ਹੋਊ ਗਰੀਬਾਂ ਨੂੰ ਮੁਫਤ ਰਾਸ਼ਨ ਵੰਡਣ ਵਾਲੀ ਕਾਰ ਅਤੇ ਫਿਰ ਜਿਹੜੇ ਵੱਡੇ ਘਰ ਨੇ ਕਿਸੇ ਨਾਟਕਾਂ ਵਾਲੇ ਨੇ ਕਾਰਡ ਬਣਾ ਰੱਖਿਆ ਜਦੋਂ ਉਹਦੇ ਘਰ ਮੂਹਰੇ ਗੱਡੀ ਖੜੀ ਜਿਹਤੇ ਲਿਖਿਆ ਹੋਇਆ ਗਰੀਬਾਂ ਨੂੰ ਰਾਸ਼ਨ ਵੰਡਣ ਵਾਲੀ ਕਾਰ ਜਦੋਂ ਬੈੱਲ ਮਾਰੀ ਭਾਈ ਗਰੀਬਾਂ ਵਾਲੀ ਗੋਰੀ ਆ ਗਈ ਲਹਾ ਲਓ ਉਹਨੇ ਕੁੰਡਾ ਹੀ ਨਹੀਂ ਖੋਲਣਾ ਕਹਿੰਦਾ ਮੈਂ ਰਹਿ ਨਹੀਂ ਸਹੀ ਹੈ ਨਾ ਐ ਚੈੱਕ ਕਰਾਂਗੇ ਉਹਨਾਂ ਨੂੰ ਕਿਉਂਕਿ ਪਿੰਡਾਂ 'ਚ ਤੁਹਾਨੂੰ ਪਤਾ ਹੀ ਆ ਅੱਲ ਪੈ ਜਾਂਦੀ ਹੈ ਫਿਰ ਅਗਲਾ ਕਹਿੰਦਾ ਭੁੱਖਿਆਂ 'ਤੇ ਜਾਣਾ ਉਹ ਘਰ ਬਾਈ ਚੌਥਾ ਮੁੜ ਕੇ ਕਈ ਪੀੜ੍ਹੀਆਂ ਅੱਲ ਨਹੀਂ ਨਿਕਲਦੀ ਉਹ ਸੋ ਮੇਰੇ ਦਿਮਾਗ 'ਚ ਸਾਰਾ ਕੁਝ ਆਪਾਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ ਵੀ ਭਾਈ ਤੁਸੀਂ ਹਟ ਜਾਓ ਜਾਂ ਨਾ ਕਟਾ ਲਓ ਆਪਾਂ ਤਾਂ ਗੱਡੀਆਂ ਖੜਾਵਾਂਗੇ ਉਹਨੇ ਘਰ ਪੂਰੀ ਆ ਕੇ ਆ ਗਏ ਭਾਈ ਰਿਸ਼ਤੇ ਹੁਣ ਹਟ ਜਾਂਦੇ ਨਾਲ ਕਹਿੰਦਾ ਭੁੱਖਿਆਂ ਦੇ ਕਹਿੰਦੇ ਨੇ ਛੱਡ ਪਰੇ ਯਾਰ ਸੋ ਤੁਹਾਡੇ ਆਪਣੇ ਆ ਤੁਹਾਡੇ ਆਪਦੇ ਪੁੱਤ ਭਤੀਜੇ ਆ ਸਾਰੇ ਹੀ ਆਮ ਘਰਾਂ 'ਚੋਂ ਉੱਠ ਕੇ ਆਏ ਹਾਂ ਕੋਈ ਪਰਮਾਤਮਾ ਨੇ ਜਿੱਥੇ ਪਹੁੰਚਾ ਤੇ ਜਿੱਡੀਆਂ ਵੱਡੀਆਂ ਪਦਵੀਆਂ ਦੇ ਤੀਆਂ ਇਹਦੇ ਵਾਸਤੇ ਤਾਂ ਮਤਲਬ ਲੋਕ ਕਈ ਜਨਮ ਭਗਤੀਆਂ ਤਪ ਕਰਦੇ ਨੇ ਕਿਤੇ ਤਾਂ ਮਿਲ ਇੰਨਾ ਮਾਨ ਸਨਮਾਨ ਦੇਤਾ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਅਤੇ ਫਿਰ ਮਾਨ ਸਨਮਾਨ ਲੈ ਕੇ ਐਡੀ ਵੱਡੀ ਕੁਰਸੀ 'ਤੇ ਬਹਿ ਕੇ ਵੀ ਜੇ ਲੋਕਾਂ ਦਾ ਭਲਾ ਨਾ ਕੀਤਾ ਫਿਰ ਇਹਦੇ ਵਿੱਚ ਇਹ ਤੋਂ ਵੱਡੀ ਫਿਰ ਕੋਈ ਕਨਾਮੀ ਵੀ ਨਹੀਂ ਹੋਣੀ ਸੋ ਤੁਹਾਡੇ ਸਰਕਾਰ ਤੁਹਾਡੀ ਸਰਕਾਰ ਤੁਹਾਡੇ ਦੁਆਰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੇ ਦਫ਼ਤਰ ਆਫਿਸ ਖੁੱਲੂਗਾ ਧੂਰੀ 'ਚ ਮੁੱਖ ਮੰਤਰੀ ਦੇ ਦਫ਼ਤਰ ਖੁੱਲੂਗਾ ਤੁਹਾਨੂੰ ਚੰਡੀਗੜ੍ਹ ਧੱਕੇ ਖਾਣ ਦੀ ਲੋੜ ਨਹੀਂ ਇੱਥੇ ਜਾਓ ਜਾਂ ਅਮਨ ਹੋਰਾਂ ਦੇ ਦਫ਼ਤਰ ਜਾਓ ਆਪਦਾ ਕਾਗਜ਼ ਫੜਾਓ ਸਿੱਧੇ ਚੰਡੀਗੜ੍ਹ ਹੁਣ ਉਹ ਪੰਗਾ ਨਹੀਂ ਹੈਗਾ ਜਿਹੜਾ ਜਥੇਦਾਰ ਨਹੀਂ ਕਰਦੇ ਹੁੰਦੇ ਸੀ ਪਹਿਲਾਂ 2-3 ਦਿਨ ਮੰਨਣੇ ਉਹ ਹਜੇ ਟਾਈਮ ਨਹੀਂ ਮਿਲਿਆ ਚੱਲਾਂਗੇ ਨਿਰੰਜਣ ਸਿੰਘ ਫਿਰ 3 ਦਿਨ ਕੱਢ ਗੱਡੀ ਫਿਰ 7 ਬੰਦੇ ਬਿਠਾ ਲਏ ਰੋਟੀ ਖਾ ਲਈ ਰਸਤੇ 'ਚ ਜਾ ਵੜੇ ਉੱਥੇ ਮੁੱਖ ਮੰਤਰੀ ਦੇ ਡਿਪਟੀ ਮੁੱਖ ਮੰਤਰੀ ਜਿਹਦੇ ਵੀ
ਤੁਸੀਂ ਇੱਥੇ ਬੈਠੋ, ਮੈਂ ਅੰਦਰ ਜਾ ਕੇ ਗੱਲ ਕਰਕੇ ਆਉਣਾ। ਤੁਹਾਨੂੰ ਬਾਹਰ ਬਿਠਾਇਆ ਜਾਂਦਾ ਸੀ, ਅੰਦਰ ਭਾਵੇਂ ਉਹ ਝਿੜਕਾਂ ਦਿੰਦਾ ਹੋਵੇ, ਤੂੰ ਇੱਥੇ ਕੀ ਕਰਨਾ, ਮੂੰਹ ਚੱਕ ਕੇ ਆ ਜਾਂਦਾ ਇੱਥੇ। ਬਾਹਰ ਆ ਕੇ ਕਹਿੰਦਾ ਲੈ ਬਣ ਗਈ ਗੱਲ, ਸਾਰਿਆਂ ਦੀਆਂ ਮੰਗਾਂ ਮੰਨ ਲਈਆਂ, ਤੇਰਾ ਵੀ ਨਾਂ ਲਿਆ ਗੁਰਦੇਵ ਸਿੰਘ। ਕਹਿੰਦਾ ਵੀ ਹਾਂ ਗੁਰਦੇਵ ਸਿੰਘ ਆਇਆ, ਕੋਈ ਗੱਲ ਹੀ ਨਹੀਂ, ਲੈ ਫਿਰ ਐਂ ਕਰੋ, ਫਿਰ ਠੇਕੇ 'ਤੇ ਲਾ ਲਓ ਗੱਡੀ। ਲੈ 20,000 'ਚ ਪੈਂਦਾ ਸੀ ਚਾਹੇਦਾਰ, ਉਹ ਸਭ ਬੰਦ ਕਰ ਦੇਣਾ ਇਹ ਕੰਮ। ਤੁਹਾਡੇ ਘਰੇ ਸਰਕਾਰ ਆ ਗਈ, ਆਪਦਾ ਮੋਬਾਈਲ ਫੋਨ 'ਤੇ ਖੋਲੋ, ਡਰਾਈਵਿੰਗ ਲਾਇਸੈਂਸ, ਲਰਨਿੰਗ ਲਾਇਸੈਂਸ, RC ਬਣਾਉਣੀ ਹੈ ਮੋਬਾਈਲ 'ਤੇ ਬਣਾਓ, ਕਾਗਜ਼ ਭਰੋ, ਨਾਲ ਦੀ ਨਾਲ ਤੁਹਾਡੇ ਮੋਬਾਈਲ 'ਤੇ RC ਆ ਜੂਗੀ। ਤੁਸੀਂ ਗੱਡੀ ਲੈਣੀ ਹੈ, ਸ਼ੋਰੂਮ 'ਚ ਗਏ, ਉੱਥੇ ਨੰਬਰ ਪਏ ਨੇ ਕੰਪਿਊਟਰ 'ਚ, ਜਿਹੜਾ ਮਰਜ਼ੀ ਨੰਬਰ ਤੁਹਾਡਾ ਪਸੰਦੀਦਾ ਉਹ ਲਓ, ਫਾਰਮ ਭਰ ਦੂਗਾ ਉਹ ਡੀਲਰ, ਗੱਡੀ ਦੇ ਨਾਲ ਨਾਲ ਨੰਬਰ ਅਤੇ RC ਨਾਲ ਲੈ ਕੇ ਨਿਕਲੋਗੇ, ਕਿਤੇ ਕੋਈ ਦਫ਼ਤਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਜਾਣ ਪੈਣੀ, ਆਪੀ ਤੁਹਾਡੇ ਨਾਲ ਉਹ ਜਿਹੜੀ ਮੋਬਾਈਲ ਵਾਲੀ ਆ ਉਹ ਚੱਲੂਗੀ, ਉਹ ਚੱਲੂਗੀ। ਤੁਸੀਂ ਜੇ ਕੋਈ ਪੁਲਿਸ ਵਾਲਾ ਮੰਗੇ ਮੋਬਾਈਲ ਵਾਲੀ ਦਿਖਾ ਸਕਦੇ ਹੋ, ਉਹ ਮੰਨੂਗਾ ਉਹਨੂੰ, ਠੀਕ ਹੈ ਨਾ। ਬਾਕੀ ਹੌਲੀ ਹੌਲੀ ਹੋਰ ਬਹੁਤ ਵਧੀਆ ਸਕੀਮਾਂ ਆ ਰਹੀਆਂ ਨੇ, ਬਾਕੀ ਪੈਸੇ ਦੀ ਕੋਈ ਕਮੀ ਨਹੀਂ ਆਉਣੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਇਹਨਾਂ 'ਚੋਂ ਕੱਢਣਾ ਹਜੇ ਤਾਂ ਥੋੜ੍ਹਾ ਜਿਹਾ, ਇੱਕ ਦਿਨ ਹੀ ਗਿਆ ਸੀ ਮੈਂ ਉਹ ਪਹਾੜਾਂ ਜਾਂ ਚੜ੍ਹਾਂ ਜਾਂ 'ਚ, ਉੱਥੇ ਵੱਡੇ ਵੱਡੇ ਖਜ਼ਾਨੇ, ਕੌਰੂ ਦਾ ਖਜ਼ਾਨਾ ਮੇਰੇ ਦਾਦਾ ਸੁਣਾਉਂਦਾ ਹੁੰਦਾ ਸੀ, ਕੌਰੂ ਦੇ ਖਜ਼ਾਨੇ ਉੱਥੇ ਪਏ ਨੇ, ਠੀਕ ਹੈ ਨਾ। ਪੈਸੇ ਤੁਹਾਡੇ ਨੇ, ਉਹ ਲੁੱਟ ਕੇ ਉਹਨਾਂ ਨੇ ਉੱਥੇ ਰੱਖ ਲਏ, ਵੀ ਇਹ ਆਉਣ ਵਾਲੇ ਬੁਢਾਪੇ 'ਚ ਵਰਤਾਂਗੇ।